So now we're going to begin the program tonight, and once again I'd like to say thank you all for coming on an evening, Tuesday evening when it's raining outside and no one wants to leave home. That shows you the strength of the Pakistani American community, welcoming a leader in our community here tonight, and that just shows the strength that we have. And so tonight we're celebrating the merger and the community and the friendship of two nations, Pakistan and America, and so there's no better start to that event than playing the national anthems of both countries. So please rise for the national anthem of the United States of America. Sorry about the name mix-up there. I think it's just, I'm tired. It's Tuesday, like I said, Tuesday night, I'm tired. But the next person that I'm going to introduce needs no introduction, but to me, he's my Uncle Jesse. He is also a massive pillar in the community, not only for us Pakistani Americans, but Indian Americans as well, linking the two together. He's like a second father to me, and without further ado, Uncle Jesse. Sat Shri Akal, Assalamu Alaikum, good evening to everybody. First of all, sab to pehla Punjabi bola, Urdu bola, mix kar lene. Punjabi, sab to pehla te Pakistan ਵਿੱਚ ਜਿਹੜੇ ਫਲੱਡਸ ਆਏ ਨੇ ਉਹਦਾ ਅਸੀਂ ਸਾਰੇ ਜਿੰਨਾ ਜਿਵੇਂ ਸਾਰੇ ਕਹਿ ਰਹੇ ਨੇ ਜਿੰਨਾ ਇਕੱਠੇ ਹੋ ਕੇ ਅਸੀਂ ਸਪੋਰਟ ਕਰ ਸਕੀਏ ਉਹ ਕਰਨਾ ਸਾਨੂੰ ਸਾਰਿਆਂ ਨੂੰ ਜ਼ਰੂਰੀ ਹੈ। ਸਿੱਖ ਕਮਿਊਨਿਟੀ ਪੂਰੀ ਤਰ੍ਹਾਂ ਤੁਹਾਡੇ ਨਾਲ ਹੈ। One of the first organizations ਜਿਹਨੇ ਪਾਕਿਸਤਾਨ ਵਿੱਚ ਬਾਹਰੋਂ ਗਈ ਸੀ ਉਹ ਖਾਲਸਾ ਏਡ ਹੈ, ਸਿੱਖਾਂ ਦੀ ਇੱਕ ਆਰਗੇਨਾਈਜੇਸ਼ਨ ਹੈ। ਉਹਨਾਂ ਨੇ ਜਾ ਕੇ ਕਾਫੀ ਪਾਕਿਸਤਾਨ ਵਿੱਚ ਹਿੱਸਾ ਪਾਇਆ ਔਰ ਮੈਂ ਅੱਗੇ ਵੀ ਕਹਿਣਾ ਕਿ ਸਿੱਖਾਂ ਦਾ ਪਿਆਰ ਪਾਕਿਸਤਾਨ ਨਾਲ ਹਮੇਸ਼ਾ ਹੈ, ਹਮੇਸ਼ਾ ਰਹੇਗਾ ਔਰ ਉਹਦਾ ਕਈ ਰੀਜ਼ਨਸ ਨੇ ਔਰ ਇੱਕ ਰੀਜ਼ਨ ਉਹਦੇ ਵਿੱਚ ਜਿਹੜੇ ਅੱਜ ਦੇ ਸਾਡੇ ਆਨਰੇਬਲ ਗੈਸਟ ਨੇ ਆਜ਼ਮ ਤਾਰੜ ਸਾਹਿਬ, ਇਹਨਾਂ ਜਿਹੇ ਲੋਕ ਇਹਨਾਂ ਜਿਹੇ ਜਿਹੜੇ ਉੱਥੇ ਪਾਕਿਸਤਾਨ ਵਿੱਚ ਬੈਠੇ ਨੇ ਜਿਹੜਾ ਸਾਨੂੰ ਆਪਣੇ ਉੱਥੇ ਸਾਡੇ ਰਾਈਟਸ ਦੀ ਰਖਵਾਲੀ ਕਰਦੇ ਨੇ, ਇਹਨਾਂ ਕਰਕੇ ਸਾਰੇ ਸਿੱਖ ਅਸੀਂ ਪਾਕਿਸਤਾਨ ਨਾਲ ਜੁੜੇ ਹਾਂ, ਉਹਨੂੰ ਆਪਣਾ ਘਰ ਸਮਝਦੇ ਹਾਂ। ਔਰ ਮੈਂ ਇੱਥੇ ਇੱਕ ਵਾਕਿਆ ਦੱਸਣਾ ਚਾਹਾਂਗਾ। ਆਜ਼ਮ ਤਾਰ ਸਾਹਿਬ ਆਨਰੇਬਲ ਸਾਡੇ ਮਿਨਿਸਟਰ ਨੇ ਲਾਅ ਦੇ, ਸਰ ਤੁਹਾਡੀ ਇਜਾਜ਼ਤ ਹੋਏ ਤਾਂ ਮੈਂ ਆਈ ਵੁੱਡ ਲਾਈਕ ਟੂ ਸੇ ਮੈਂ ਤੇ ਸਾਜਿਦ ਤਾਰ ਸਾਹਿਬ ਜਿਹੜੇ ਇੱਕ ਤਾਲੀਆਂ ਸਾਜਿਦ ਤਾਰ ਸਾਹਿਬ ਵਾਸਤੇ ਸਰ, ਵਾਟ ਅ ਮੈਨ। ਇਹਨਾਂ ਨਾਲ ਮੈਂ ਪਾਕਿਸਤਾਨ ਗਿਆ ਕਈ ਸਾਲ ਪਹਿਲਾਂ ਦੀ ਗੱਲ ਹੈ, ਅਤੇ ਉੱਥੇ ਸਾਡਾ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਨਨਕਾਣਾ ਸਾਹਿਬ ਤੁਸੀਂ ਸਾਰੇ ਜਾਣਦੇ ਹੀ ਹੋ, ਅਤੇ ਨਨਕਾਣਾ ਸਾਹਿਬ ਦੇ ਨਾਲ ਕਾਫੀ ਸਾਰੀ ਜ਼ਮੀਨ ਹੈ, ਕਰੀਬ 700 ਮੁਰੱਬੇ ਦੀ ਜ਼ਮੀਨ ਹੈ ਜਿਹੜੀ ਕਿ ਗੁਰਦੁਆਰਾ ਸਾਹਿਬ ਦੀ ਹੈ ਔਰ ਬੜੀ ਪੁਰਾਣੀ ਉਹ ਰਾਏ ਬਲਾਰ ਭੱਟੀ ਜਿਹੜੇ ਸਨ ਉੱਥੇ ਦੇ, ਉਹਨਾਂ ਨੇ ਉਸ ਵੇਲੇ ਦਿੱਤੀ ਗਈ ਸੀ ਕਿ ਇੱਥੇ ਗੁਰੂ ਨਾਨਕ ਦੀ ਯਾਦ ਵਿੱਚ ਕੁਝ ਬਣਾਇਆ ਜਾਏ। ਔਰ ਜਿਸ ਤਰ੍ਹਾਂ ਸਿਆਸਤੀ ਚੀਜ਼ਾਂ ਹੁੰਦੀਆਂ ਨੇ, ਕੋਈ ਉੱਥੇ ਕਿਸੇ ਨੇ ਉਹ ਜ਼ਮੀਨ ਸੀ ਉਹਦੇ ਉੱਪਰ ਕਿਸੇ ਨੇ ਕਬਜ਼ਾ ਕਰ ਲਿਆ ਇਲੀਗਲ ਔਰ ਗੁਰਦੁਆਰੇ ਤੋਂ ਲੈਣ ਦੀ ਉਹਨਾਂ ਨੇ ਲੈ ਲਈ ਇੱਕ ਕਿਸਮ ਦੀ, ਔਰ ਉਸ ਵੇਲੇ ਉਹਦੀ ਜਿਹੜੀ ਕੀਮਤ ਸੀ 100 ਕਰੋੜ ਤੋਂ ਉੱਪਰ ਸੀ ਮੇਰੇ ਖਿਆਲ ਨਾਲ, ਜਿਹੜਾ ਕਿ ਮੈਨੂੰ ਗੁਰਦੁਆਰੇ ਦੇ ਐਡਮਿਨਿਸਟ੍ਰੇਸ਼ਨ ਨੇ ਦੱਸਿਆ ਸੀ। ਔਰ ਉਸ ਵੇਲੇ ਇਹਨਾਂ ਦੀ ਕੋਈ ਬਾਂਹ ਨਹੀਂ ਫੜਦਾ ਸੀ ਕਿਉਂਕਿ ਜਿਨ੍ਹਾਂ ਨੇ ਜ਼ਮੀਨ 'ਤੇ ਕਬਜ਼ਾ ਕੀਤਾ ਸੀ ਬੜੇ ਪਾਵਰਫੁਲ ਪੋਲੀਟੀਕਲੀ ਬਹੁਤ ਪਾਵਰਫੁਲ ਸਨ ਔਰ ਕੋਈ ਇਹਨਾਂ ਦੀ ਜ਼ਮੀਨ ਜਿਹੜੀ ਸੀ ਉਹ ਕੋਈ ਇਹਨਾਂ ਦਾ ਹੱਥ ਨਹੀਂ ਫੜ ਰਿਹਾ ਸੀ। ਉਸ ਵੇਲੇ
ਜਿਹੜੇ ਸਾਡੇ ਆਨਰੇਬਲ ਲਾਅ ਮਿਨਿਸਟਰ ਸਾਹਿਬ ਨੇ, ਇਹ ਉੱਥੇ ਬੜੇ ਹੀ ਲਾਅ ਮਿਨਿਸਟਰ ਤੋਂ ਪਹਿਲਾਂ ਇਹਨਾਂ ਦੀ ਬੜੀ ਵੱਡੀ ਵਕਾਲਤ ਦੀ ਉੱਥੇ ਇਹਨਾਂ ਦੀ ਜਿਹੜੀ ਫਰਮ ਹੈ ਔਰ ਇਹਨਾਂ ਦੀ ਪੂਰੀ ਟੀਮ ਹੈ ਜਿਹੜੀ ਕਿ ਉੱਥੇ ਵਨ ਆਫ ਦ ਲੀਡਿੰਗ ਅਟਰਨੀਜ਼ ਆਫ ਪਾਕਿਸਤਾਨ। ਇਹਨਾਂ ਨੇ ਉਹਨਾਂ ਦਾ ਹੱਥ ਫੜਿਆ ਔਰ ਉਹਨਾਂ ਦੀ ਇਹਨਾਂ ਨੇ ਫੀਸ ਲਏ ਬਗੈਰ ਕੇਸ ਲੜਿਆ ਔਰ ਗੁਰਦੁਆਰੇ ਦੀ ਜ਼ਮੀਨ ਪੂਰੀ ਵਾਪਸ ਆਈ ਔਰ 100 ਕਰੋੜ ਇਹਨਾਂ ਨੇ ਪਹਿਲਾਂ ਜਮ੍ਹਾਂ ਕਰਾਏ ਸਨ ਕਿ ਇਹ ਜ਼ਮੀਨ ਜਿਹੜੀ ਹੈ ਜੇ ਜਦ ਤੱਕ ਵਾਪਸ ਨਹੀਂ ਆਉਂਦੀ ਘੱਟ ਤੋਂ ਘੱਟ ਪੈਸਾ ਰਹੇ, ਔਰ ਸੁਪਰੀਮ ਕੋਰਟ ਤੋਂ ਜਾ ਕੇ ਇਹਨਾਂ ਨੇ ਉਹਦਾ ਕੇਸ ਲੜ ਕੇ ਔਰ ਗੁਰਦੁਆਰੇ ਨੂੰ ਜ਼ਮੀਨ ਵਾਪਸ ਦਵਾਈ। ਔਰ ਮੈਂ ਜਦ ਗੁਰਦੁਆਰਾ ਸਾਹਿਬ ਗਿਆ ਤਾਂ ਉੱਥੇ ਦੇ ਜਿਹੜੇ ਐਡਮਿਨਿਸਟ੍ਰੇਟਰ ਸਨ ਸਰਦਾਰ ਮਸਤਾਨ ਸਿੰਘ, ਉਹਨਾਂ ਨੇ ਮੈਨੂੰ ਦੱਸੀ ਗੱਲ, ਕਹਿੰਦੇ ਇੱਥੇ ਤੇ ਸਾਨੂੰ ਡਰ ਲੱਗਦਾ ਸੀ ਕਿ ਕਿਹੜੀ ਲਾਅ ਫਰਮ ਕੋਲ ਜਾਈਏ ਕਿਉਂਕਿ ਅਮਾਊਂਟ ਇੰਨਾ ਵੱਡਾ ਸੀ ਕਿ ਵਕੀਲ ਵੀ ਵਿਕ ਜਾਂਦੇ ਨੇ, ਪਰ ਸਾਨੂੰ ਐਸੇ ਵਕੀਲ ਔਰ ਐਸੀ ਫਰਮ ਮਿਲੀ ਜਿਨ੍ਹਾਂ ਵਿੱਚ ਇਨਸਾਨੀਅਤ ਸੀ, ਜਿਨ੍ਹਾਂ ਨੇ ਕਿਹਾ ਵੀ ਇਹ ਰੱਬ ਦਾ ਘਰ ਹੈ ਅਤੇ ਅਸੀਂ ਇੱਥੇ ਫੀਸ ਵੀ ਨਹੀਂ ਲੈਣੀ ਔਰ ਠੋਕ ਕੇ ਤੁਹਾਡਾ ਕੇਸ ਲੜਾਂਗੇ। ਅਤੇ ਤਾਰ ਸਾਹਿਬ, ਆਜ਼ਮ ਤਾਰ ਸਾਹਿਬ, ਵੀ ਆਰ ਓਬਲੀਗੇਟਿਡ ਟੂ ਯੂ, ਵੀ ਆਰ ਥੈਂਕਫੁਲ ਟੂ ਯੂ, ਵੀ ਲਵ ਯੂ। ਔਰ ਅੱਜ ਇੱਥੇ ਮੇਰੇ 6 ਆਫ ਅਮਰੀਕਾ ਦੀ ਪੂਰੀ ਟੀਮ ਆਈ ਹੈ ਐਂਡ ਵੀ ਵਿਲ ਬੀ ਡੈਫੀਨੇਟਲੀ ਅੱਜ ਅਸੀਂ ਤੁਹਾਡੇ ਬਹੁਤ ਮਸ਼ਕੂਰ ਹਾਂ, ਤੁਹਾਡੇ ਥੈਂਕਫੁਲ ਹਾਂ ਔਰ ਆਨਰ ਹੈ ਸਾਡਾ ਕਿ ਤੁਸੀਂ ਅੱਜ ਸਾਡੇ ਵਿੱਚ ਆਇਓ। ਔਰ ਮੈਂ ਇਸ ਤੋਂ ਬਾਅਦ ਆਇਸ਼ਾ ਜੀ ਆਏ ਨੇ ਸਾਹਮਣੇ ਤੋਂ। ਆਇਸ਼ਾ ਜੀ, ਵੈਲਕਮ, ਥੈਂਕ ਯੂ ਫॉर ਕਮਿੰਗ। ਅ ਬਿਗ ਰਾਉਂਡ ਆਫ ਅਪਲॉज ਫॉर ਆਇਸ਼ਾ ਜੀ। All right, so this next person, I introduced Uncle Jesse like a father to me, my second father, and I guess this is my real father, Sajid Tarar, as you all know, leader in the community. And I've known this man for 30 years, and I learn every day something new from him. He's such a ਜਿੰਨਾ ਵੱਡੇ ਨੇ ਇਹਨਾਂ ਦਾ ਜਿਹੜਾ ਦਿਲ ਹੈ ਓਨਾ ਹੀ ਸੌਫਟ ਹੈ ਔਰ ਇੰਨਾ ਵੱਡਾ ਦਿਲ ਇਹਨਾਂ ਦਾ ਔਰ ਇੰਨੇ ਅੱਛੇ ਇਨਸਾਨ ਨੇ, ਤੁਸੀਂ ਸਾਰੇ ਜਾਣਦੇ ਹੋ। I don't have to say anything. So Sajid Tarar sahab, thank you for hosting this. Thank you for making us a part of this. Thank you, sir. Thank you so much. ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹਾਂਗਾ ਕਿ ਤੁਸੀਂ ਟਿਊਜ਼ਡੇ ਵਾਲੇ ਦਿਹਾੜੇ ਇੰਨੇ ਸੋਹਣੇ ਲੱਗ ਰਹੇ ਹੋ ਤਾਂ ਵੀਕਐਂਡ ਤੇ ਕੀ ਕਰਦੇ ਹੋ? ਮਜ਼ਾਕ ਨਹੀਂ ਕਰ ਰਿਹਾ ਤੁਸੀਂ, ਤੇ ਮੈਂ ਹੈਰਾਨ ਹੋ ਗਿਆ। ਬਾਰਿਸ਼ ਵੀ ਹੋ ਰਹੀ ਹੈ ਤੇ ਟਿਊਜ਼ਡੇ ਵੀ, ਔਰ ਤੁਸੀਂ ਸਾਰੇ ਇੰਨੀ ਚਮਕਦੇ ਪਏ, ਮੈਨੂੰ ਤਾਂ ਲੱਗਦਾ ਕਾਲੀਆਂ ਅਣਕਾਂ ਪਾਣੀਆਂ ਪੈਣੀਆਂ। ਸੋ ਨਾਈਸ ਆਫ ਯੂ। ਮੈਂ ਆਮ ਵੈਰੀ ਹੰਬਲਡ ਕਿ ਤੁਸੀਂ ਅੱਜ ਆਏ ਹੋ, ਇੰਨਾ ਇੱਜ਼ਤ ਮਾਣ ਦਿੱਤਾ, ਇਤਨਾ ਪਿਆਰ ਤੁਸੀਂ ਦਿੱਤਾ। ਤਾੜ ਸਾਹਿਬ, ਖਾਸ ਕਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਬੰਦੇ ਇੱਥੇ ਆਏ ਨੇ, ਮੇਰੇ ਇਹ 36 ਸਾਲ ਦਾ ਮੇਰਾ ਪਿਆਰ ਹੈ ਸਾਰਾ, ਇਹਨਾਂ ਨਾਲ ਮੈਂ ਗਰੋ ਅਪ ਕੀਤਾ। ਐਵਰੀ ਸਿੰਗਲ ਫੇਸ ਹੈਜ਼ ਅ ਪਲੇਸ ਇਨ ਮਾਈ ਹਾਰਟ, ਐਵਰੀ ਸਿੰਗਲ ਫੇਸ। ਆਮ ਸੋ ਹੰਬਲਡ ਐਂਡ ਥ੍ਰਿਲਡ ਟੂ ਹੈਵ ਆਲ ਆਫ ਯੂ ਹੇਅਰ ਦਿਸ ਈਵਨਿੰਗ। ਇਹ ਕਰਜ਼ ਹੁੰਦੇ ਨੇ, ਮੈਂ ਸਮਝਦਾ ਸਾਡੀ ਕਮਿਊਨਿਟੀ ਦੇ ਇੱਕ ਦੂਜੇ ਨਾਲ, ਜਿਹੜਾ ਤੁਸੀਂ, ਔਰ ਖਾਸ ਕਰ ਵਰਜੀਨੀਆ ਤੋਂ ਆਉਣਾ, 495 ਨੇ ਕ੍ਰਾਸ ਕਰਕੇ ਆਉਣਾ, ਇੰਝ ਜੋ ਤੁਸੀਂ ਪੁਲਿਸ ਰਾਤ ਤੋਂ ਟੁਰ ਕੇ ਆਏ ਹੋ। ਔਰ ਮੈਂ ਖਾਸ ਕਰ ਕੁਝ ਐਸੇ ਦੋਸਤ ਵੀ ਨੇ ਜਿਹੜੇ ਮੈਂ ਹੈਰਾਨ ਹਾਂ, ਜਿਹੜੇ ਨਿਊਯਾਰਕ ਆਏ ਨੇ। ਉਹਨਾਂ 'ਚੋਂ ਮੈਂ ਇੱਕ ਖਾਸ ਕਰ ਇੱਕ ਬੰਦੇ ਨੂੰ ਰਿਕਗਨਾਈਜ਼ ਕਰਨਾ ਚਾਹਾਂਗਾ, ਬਟ ਨਾਕ ਤੇ ਸਾਡੇ ਉਹ ਮੇਰੇ ਪਿੱਛੋਂ ਗਰਾਈ ਵੀ ਨੇ, ਲੱਗਦੇ ਵੀ ਨੇ, ਰਾਜਾ ਸਾਹਿਬ। ਰਾਜਾ ਸਾਹਿਬ ਪਲੀਜ਼ ਤੁਸੀਂ ਇੱਕ ਮਿੰਟ ਖਲੋਣਾ, ਐਕਨੋਲੇਜ ਕਰਨਾ। ਹੀ ਟਰੈਵਲਡ ਆਲ ਦ ਵੇ ਫਰਮ ਨਿਊਯਾਰਕ। ਸੋ ਨਾਈਸ ਆਫ ਯੂ ਸਰ, ਤੁਹਾਡੀਆਂ ਮੁਹੱਬਤਾਂ, ਤੁਹਾਡਾ ਸ਼ੁਕਰੀਆ। ਔਰ ਤੁਸੀਂ ਮੈਂ ਸਿਰਫ ਇਹ ਬਾਰ-ਬਾਰ ਤੁਹਾਨੂੰ ਕੀ ਕਹਿਣਾ ਕਿ ਸਾਡਾ 1/4 1/3 ਆਫ ਦ ਮੁਲਕ ਜਿਹੜਾ ਇਸ ਟਾਈਮ ਉਹ ਪਾਣੀ ਦੇ ਥੱਲੇ, ਅਤੇ ਉਹਨਾਂ ਵਾਸਤੇ ਮੈਂ ਸਮਝਦਾ ਕਿ ਜ਼ਿਆਦਤੀ ਇਹ ਹੋ ਰਹੀ ਹੈ ਕਿ ਅਸੀਂ ਉਹਨਾਂ ਨਿਗਲੈਕਟ, ਸਾਡਾ ਮੀਡੀਆ ਵੀ ਹੁਣ ਉਹਨਾਂ ਨਾਲ ਆਲਮੋਸਟ ਭੁੱਲਦਾ ਜਾਂਦਾ। ਪਾਕਿਸਤਾਨ $3 ਬਿਲੀਅਨ ਦਾ ਨੁਕਸਾਨ ਹੋ ਚੁੱਕਿਆ। ਉਸ ਤੋਂ ਬਾਅਦ ਤਕਰੀਬਨ ਕੋਈ 2.5 ਲੱਖ ਬੰਦਾ ਇਸ ਟਾਈਮ ਡਾਇਰੀਆ ਹੋਇਆ ਪਿਆ, ਔਰ ਉਸ ਤੋਂ ਬਾਅਦ ਡੈਂਗੀ ਇਸਲਾਮਾਬਾਦ ਤੱਕ ਆ ਗਏ ਆ। ਅਤੇ ਮੈਂ ਇਹ ਰਿਕੁਐਸਟ ਕਰਨੀ ਸੀ ਕਿ ਭਾਵੇਂ ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਬਲਕਿ ਸਭ ਤੋਂ ਵੱਡੀ ਮੈਂ ਸਮਝਦਾ ਕਿ ਮਦਦ ਸਿਰਫ ਜਿਹੜੀ ਉਹ ਡਾਲਰਾਂ ਅਤੇ ਰੁਪਈਆਂ 'ਚ ਨਹੀਂ ਹੁੰਦੀ, ਦੁਆਏ ਖੈਰ ਕਰੋ ਉਹਨਾਂ ਵਾਸਤੇ। ਅੱਲਾਹ ਤਾਲਾ ਉਹਨਾਂ ਵਾਸਤੇ ਆਸਾਨੀਆਂ ਪੈਦਾ ਫਰਮਾਏ, ਇਹ ਵੀ ਬੜੀ ਵੱਡੀ ਹੈਲਪ ਹੁੰਦੀ। ਔਰ ਮੈਂ ਜ਼ਾਤੀ ਤੌਰ 'ਤੇ ਤੁਹਾਨੂੰ ਦੱਸਾਂ, ਆਈ ਸਟਿਲ ਬਿਲੀਵ ਇਨ ਮਿਰੇਕਲਸ ਐਂਡ ਆਈ ਡੈਫੀਨੇਟਲੀ ਬਿਲੀਵ ਇਨ ਪ੍ਰੇਅਰਸ। ਦੁਆਵਾਂ 'ਚ ਉਹਨਾਂ ਦਾ ਹਿੱਸਾ ਕਰੋ, ਖੈਰ ਹੋਵੇ। ਅਤੇ ਤੁਹਾਡੇ ਵੰਸ ਅਗੇਨ ਆਉਣੇ ਦਾ ਸ਼ੁਕਰੀਆ। ਆਇਸ਼ਾ, ਥੈਂਕ ਯੂ ਵੰਸ ਅਗੇਨ। ਤੁਸੀਂ ਲੇਟ ਆਏ ਹੋ ਪਰ ਫਿਰ ਵੀ ਸ਼ੁਕਰੀਆ, ਐਸੀ ਤੁਹਾਡੀ ਮਿਹਰਬਾਨੀ। ਅਤੇ ਬਾਕੀ ਹੈ ਕਿ ਵੰਸ ਅਗੇਨ ਥੈਂਕ ਯੂ ਸੋ ਮਚ। Every single one of you is very dear to my heart. God bless you, God bless America, and God bless Pakistan. आप दोनों हमारी कम्युनिटी का पिलर हैं, दोनों। और आपका जो एक, जैसे मैंने बताया कि लोगों को इकट्ठा करना और ख़ूबियों के साथ एक ये भी आपकी खूबी है। और पाकिस्तान जस्ट
यूएस में नहीं, पाकिस्तान में भी आपके जो भी एफर्ट्स हैं और जो कुछ भी आप कर रहे हैं, आपने यहाँ पे इतनी कामयाबी के बाद भी पाकिस्तान जहाँ से हमारी पहचान है, हम जो मर्ज़ी हो जाएं, हम पाकिस्तानी अमेरिकन ही कहलाए जाते हैं। आपने अपनी पहचान को, अपने मुल्क को नहीं भूला और हमेशा जो कुछ भी आपके साथ हो सका आपने वो किया, और ना सिर्फ पाकिस्तान के लिए, पाकिस्तानी अमेरिकन्स के लिए भी किया। उसकी एक सबूत मैं खुद हूँ। मुझे आपने हमेशा बहुत सपोर्ट किया और जहाँ कहीं पे भी मुझे देखा, मुझे बड़ी रिस्पेक्ट दी, छोटी बहनों की तरह, और मेरे लिए ये बहुत ऑनर की बात है। और आपके मेहमान, आपके कज़न हमारे भी मेहमान हैं, और आपका जैसे आप हम सबका फ़ख्र हैं, और मेरी ये दुआ है कि ये फ़ख्र हमेशा कायम दायम रहे और अल्लाह ताला आपको ज़िंदगी दे और इसी तरह से आप कम्युनिटी को लेके चलते रहें। पाकिस्तान जिंदाबाद, God bless America. Next, I would like to introduce our chief guest himself, another father figure to me as well, our chief guest, the Pakistan Federal Minister of Law and Justice, Uncle Azam Nazeer Tarar. Please give a warm welcome. Assalamu alaikum everyone. I'm actually touched and humbled the way all of you are here on a short notice, and the love and affection I received when I entered the hall. I'm a lawyer by profession, but actually I'm short of words. Jasdip bhai ne language barrier jehda ve oh cross karta ve. Mere khayal vich asi Secretary, I hope you excuse me if I just address my community. सच्ची गल तो ये जी कि जो इरफान साहब ने अगे कहा कि डेस्टिनी दे फैसले होंदे ने कि तुसी पैदा कित्थे होना है, तुसी ग्रो अप कित्थे करना है, और फिर तुहाडे रिश्ते और दोस्तियां और ताल्लुक किवें बनने ने। और एक बड़ा कॉम्पलैक्स जिहा मामला वे, बंदा जदों सोचता है तो समझ नहीं आती कि मैं जदों बच्चा सा, आई वॉज अ यंग किड लाइक 10-11 ईयर्स, तो उदों दियां मेरियां मैमरीज ने। आई हैव सीन साजिद एंड आफ्ताब, 2 brothers. He lost one brother in Pakistan, a great fellow, a great soul. लेकिन रब नूं कुछ होर मंजूर सी, उसने जैसी ते साजिद नूं भरा बनाया सी। और मेरा जितना कोई इंटरेक्शन है, आई हैव ऑलवेज सीन दैम लाइक वन एंटिटी, और इत्थे भी कम्युनिटी दी स्पिरिट ही मेरे ख्याल है ਉਹ ਤੁਹਾਡੇ ਸਭ ਦੀ, ਤੁਹਾਡਾ ਕਲਚਰ, ਤੁਹਾਡੀ ਲੈਂਗੁਏਜ, ਆਈਦਰ ਯੂ ਆਰ ਫਰੋਮ ਦਿਸ ਪੰਜਾਬ ਔਰ ਦੈਟ ਪੰਜਾਬ, ਤੁਹਾਡਾ ਜਿਹੜੀ ਤੁਹਾਡੀ ਯੂਨਿਟੀ ਹੈ, ਮੇਰਾ ਖਿਆਲ ਹੈ ਉਹ ਇੱਕ ਮੁੱਠ ਹੋਣਾ ਮੈਂ। ਔਰ ਇਹ ਰਿਫਲੈਕਸ਼ਨ ਜਦੋਂ ਇੱਥੇ ਆ ਕੇ ਤੁਹਾਡੇ 'ਚ ਵੇਖੀ ਦੀ ਹੈ ਤੇ ਜੀ ਹੋਰ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਵੇ। I firmly believe that it is the language, it is the culture, it is the soil which unites you, which keeps you as a one entity. So whether it is a Pakistani American or a Indian American, for me I think the real source of strength is Punjabi American for you. बहुत बहुत शुक्रिया the way you actually got together and you stood up for your Pakistani brethren back home. We faced devastating floods and torrential rains. It's unprecedented. It's a wake-up call from the nature. I tell you honestly, we have never been through such massive rains in history of Pakistan. Ordinarily in Sindh province, we get like 70 to 80 milliliters during the monsoon seasons, because monsoon the catchment area is sir up north hai. So Sindh is just plain lands. Othe agar 8 to 11 times more rain in 7 days, which is the annual average of rain.
एक साल जिन्नी बारिश पैंदी थी उस तो 8 to 10 11 टाइम्स ज़्यादा बारिश हुई और उसकी वजह तो लेक्स एंड लेक्स इन दैट एरिया 33 million people have been affected, 1,600 dead, hundreds and thousands suffering from epidemics, the diseases. So वो time में जदों मेरे ख्याल विच it's a humanitarian issue है किसे एक community दा एक मज़हब दा एक फ़िरके दा नहीं है issue, ਇਹ ਮੈਨਕਾइंड ਦਾ ਇਸ਼ੂ ਹੈ ਔਰ ਮੇਰਾ ਖਿਆਲ ਹੈ ਜਿਸ ਪਾਰਟ ਆਫ ਵਰਲਡ ਵਿੱਚ ਤੁਸੀਂ ਰਹਿੰਦੇ ਹੋ ਉਹਨਾਂ ਵਾਸਤੇ ਵੀ ਆਈ ਹੈਡ ਮਲਟੀਪਲ ਮੀਟਿੰਗਸ ਟੂਡੇ ਐਂਡ ਡੇ ਬਿਫੋਰ I was in State Department, we have been to World Bank, the other institutions as well. Nature ਨੇ ਤੇ ਕੁਝ ਹੋਰ ਬਣਾਇਆ ਸੀ ਇਸ ਦੁਨੀਆ ਨੂੰ ਅੱਲਾ ਨੇ ਜਾਂ ਰੱਬ ਨੇ ਵੀ ਚਾਹਿਆ ਕਿ ਅਸੀਂ ਪ੍ਰੋਗਰੈਸ ਕਰੀਏ ਅਸੀਂ ਇਨਵੈਂਸ਼ਨਸ ਕਰੀਏ ਅਸੀਂ ਚੀਜ਼ਾਂ ਨੂੰ ਇੰਪਰੂਵ ਕਰੀਏ ਕੁਆਲਿਟੀ ਆਫ ਲਾਈਫ ਅੱਛਾ ਹੋਵੇ ਲੇਕਿਨ ਮੇਰੇ ਖਿਆਲ ਵਿੱਚ nature ਨੇ ਕੁਝ ਲਿਮਿਟੇਸ਼ਨਸ ਵੀ ਦਿੱਤੀਆਂ ਸਨ ਪ੍ਰੋਬਬਲੀ ਵੀ ਹੈਵ ਬੀਨ ਕ੍ਰੋਸਿੰਗ ਦੋਜ਼ ਲਿਮਿਟੇਸ਼ਨਸ ਐਂਡ ਥੀਸ ਆਰ ਜਸਟ ਵੇਕ ਅਪ ਕਾਲਸ ਅੱਜ ਤੋਂ 100 ਸਾਲ ਪਹਿਲੇ ਦੀ ਜਿਹੜੀ ਦੁਨੀਆ ਸੀ ਉਹ ਇਤਨੀ ਕੰਫਰਟੇਬਲ ਤੇ ਨਹੀਂ ਸੀ ਨਾ ਹੀ ਉਸ ਦੇ ਵਿੱਚ ਸਾਰੀਆਂ ਫੈਸਿਲਿਟੀਜ਼ ਆਸਾਇਸ਼ਾਂ ਸਨ ਲੇਕਿਨ ਜੋ ਅਸੀਂ ਅੱਜ ਦੇਖ ਰਹੇ ਹਾਂ ਗ੍ਰੀਨ ਹਾਊਸ ਗੈਸਸ ਦੀ ਐਮਿਸ਼ਨਸ ਦੇ ਨਾਲ ਔਰ ਜੋ ਅਸੀਂ 에ਅਰ ਟ੍ਰੈਫਿਕ ਨਾਲ ਕੀਤਾ ਹੈ ਜੋ ਅਸੀਂ ਗੈਸਸ ਔਰ ਐਨਰਜੀ ਸੈਕਟਰ ਵਿੱਚ ਕੋਲ ਪਲਾਂਟਸ ਔਰ ਵਾਟਸ ਨਾਟ ਇਹ ਹੁਣ ਇੱਕ ਨਵੀਂ ਤਕਲੀਫ ਹੈ ਜਿਹੜੇ ਡਿਫਰੈਂਟ ਪਾਰਟਸ ਆਫ ਵਰਲਡ ਵਿੱਚ ਅਨਫੋਰਚੂਨੇਟਲੀ ਦ ਕੈਚਮੈਂਟ ਏਰੀਆਜ਼ ਜਿੱਥੇ ਕਿ ਰੇਨਸ ਹੁੰਦੀਆਂ ਨੇ ਔਰ ਉੱਥੋਂ ਪਾਣੀ ਫਿਰ ਥੱਲੇ ਜਾਂਦਾ ਔਰ ਕਲਟੀਵੇਸ਼ਨ ਵਾਸਤੇ ਵੀ ਆਉਂਦਾ ਹੈ ਉਹ ਡਰਾਈਡ ਅਪ ਨੇ ਔਰ ਜਿੱਥੇ ਰੇਨ ਦੀ ਜ਼ਰੂਰਤ ਨਹੀਂ ਹੈ ਉੱਥੇ ਔਰ ਤੁਹਾਡੇ ਕੋਲ ਵੀ ਤੁਸੀਂ ਦੇਖ ਰਹੇ ਹੋ ਕਿ ਹਰੀਕੇਨਸ ਬੜਾ ਪੁਰਾਣਾ ਇੱਕ ਫਿਨਾਮੀਨਾ ਹੈ ਲੇਕਿਨ ਜਿਹੜੇ ਕਹਿੰਦੇ ਨੇ ਕਿ ਜਿਹੜੇ ਰੀਸੈਂਟਲੀ ਆਏ ਨੇ ਉਹਨਾਂ ਦੀ ਇੰਟੈਂਸਿਟੀ ਚਾਹੇ ਉਹ ਥੋੜ੍ਹੇ ਏਰੀਏ ਨੂੰ ਉਹਨਾਂ ਇਫੈਕਟ ਕੀਤਾ ਵੀ ਆਲਸੋ ਫੀਲ ਸੌਰੀ ਫॉर दैट ਔਰ ਸਾਡੀ ਦੁਆ ਹੈ ਕਿ ਦੁਨੀਆ 'ਚ ਜਿੱਥੇ ਵੀ ਲੋਕ ਰਹਿੰਦੇ ਨੇ ਉਹ ਕਲੈਮਿਟੀਜ਼ ਤੋਂ ਤਕਲੀਫਾਂ ਤੋਂ ਦੁੱਖਾਂ ਤੋਂ ਮਹਿਫੂਜ਼ ਰਹਿਣ ਔਰ ਅੱਲਾਹ ਤਾਲਾ ਸਾਡੇ ਸਭ 'ਤੇ ਰਹਿਮ ਔਰ ਕਰਮ ਕਰੇ ਲੇਕਿਨ ਵੰਸ ਅਗੇਨ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦਾ ਕਿ ਦ ਵੇ ਯੂ ਐਕਚੁਅਲੀ ਕੰਟਰੀਬਿਊਟਡ and you are still contributing for that ਇੱਕ ਵੱਡੀ ਮੈਂ ਸਮਝਦਾ ਟਾਸਕ ਹੈ ਜਿਹਦੇ 'ਤੇ ਪੂਰੀ ਦੁਨੀਆ ਸਾਡੇ ਨਾਲ ਕੋਸ਼ਿਸ਼ ਕਰ ਰਹੀ ਹੈ ਕਨੈਕਟ ਹੋ ਕੇ ਅਤੇ ਉਹ ਉੱਥੋਂ ਦੀ ਰੀਹੈਬ ਇੱਕ ਲੰਬਾ ਮਸਲਾ ਹੋਵੇਗਾ ਗਵਰਨਮੈਂਟ ਲੈਵਲ 'ਤੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੇਕਿਨ ਮੇਰੇ ਖਿਆਲ ਵਿੱਚ ਜਿੰਨਾ ਪਾਰਟਸ 'ਚ ਅਸੀਂ ਰਹਿੰਦੇ ਹਾਂ ਔਰ ਜੋ ਉੱਥੋਂ ਦੇ ਇਸ਼ੂਜ਼ ਨੇ ਸ਼ਾਇਦ ਇਤਨਾ ਆਸਾਨ ਨਹੀਂ ਔਰ ਇਤਨਾ ਜਲਦੀ ਹੋਣ ਵਾਲਾ ਵੀ ਕੰਮ ਨਹੀਂ it will take time ਔਰ ਤੁਹਾਡੀਆਂ continued support ਔਰ ਤੁਹਾਡੀਆਂ ਦੁਆਵਾਂ ਜਿਵੇਂ ਇਰਫਾਨ ਸਾਹਿਬ ਅੱਗੇ ਕਹਿ ਰਹੇ ਸਨ ਕਿ ਜਿਹੜਾ ਬੰਦਾ ਜਿੱਥੇ ਜਿੱਥੇ ਬੈਠਾ ਹੋਵੇ ਉਹ ਆਪਣੇ ਹਿੱਸੇ ਦੀ ਜਿਹੜੀ ਬੱਤੀ ਜਲਾਉਣਾ ਸ਼ਮਾ ਜਲਾਉਣਾ ਜਿਹੜਾ ਵੇ ਉਹ ਜ਼ਰੂਰੀ ਹੁੰਦਾ ਹੈ ਔਰ ਪੋਲੀਟਿਕਸ ਅਸਾਈਡ ਮੈਂ ਸਮਝਦਾ ਵਾਂ ਕਿ ਗਵਰਨਮੈਂਟਸ ਆਉਂਦੀਆਂ ਨੇ ਜਾਂਦੀਆਂ ਨੇ ਸਾਡੀ ਇੱਕ ਡਿਊਟੀ ਹੈ ਪਰ ਚਾਂਸ ਲੱਗਦੀ ਹੈ ਜੈਸੀ ਭਾਈ ਜਿਵੇਂ ਕਿਹਾ ਕਿ ਸਾਰੀ ਉਮਰ ਵਕਾਲਤ ਵਿੱਚ ਗੁਜ਼ਰੀ ਅਜੇ ਵੀ ਮੈਂ I'm on the technocrat seat I'm there because of my lawyering skills nothing more nothing less ਲੇਕਿਨ I'm thankful to Almighty Allah ਕਿ ਮੌਕਾ ਦਿੱਤਾ ਕਿ ਮੈਂ ਆਪਣੇ ਉਸ ਖਿੱਤੇ ਵਾਸਤੇ ਜੋ ਥੋੜਾ ਜ਼ਿਆਦਾ ਹੈ ਵੀ ਉਹ ਕਰ ਸਕਾਂ ਐਂਡ ਰੈਸਟ ਅਸ਼ੋਰ ਕਿ ਕੋਸ਼ਿਸ਼ ਕਰ ਰਹੇ ਹਾਂ ਐਜ਼ ਅ ਟੀਮ ਪ੍ਰਾਈਮ ਮਿਨਿਸਟਰ ਇਜ਼ ਅ ਵਿਲਿੰਗ ਵਰਕਰ 18 ਘੰਟੇ 19 ਘੰਟੇ ਉਹ ਕੰਮ ਕਰਦੇ ਨੇ ਮੋਸਟ ਆਫ ਦ ਡੇ ਹੀ ਇਜ਼ ਦੇਅਰ ਦ ਅਫੈਕਟਡ ਏਰੀਆਜ਼ ਕਮਸ ਬੈਕ ਫਿਰ ਉਹ ਮੀਟਿੰਗ ਸਾਰਾ ਇੱਥੇ ਵੀ ਪਿੱਛੇ ਆਏ ਰਹੇ ਨੇ ਸਾਰਾ ਮਾਮਲਾਤ ਦੇਖਦੇ ਰਹੇ ਨੇ ਕੋਸ਼ਿਸ਼ ਇਹ ਵੇ ਕਿ ਇੱਕ ਪੀਸਫੁਲ ਔਰ ਪ੍ਰੋਸਪਰਸ ਪਾਕਿਸਤਾਨ ਜਿਹੜਾ ਵੇ ਉਸ ਦਾ ख्वाब ਹੈ ਸਾਡੇ ਸਾਰਿਆਂ ਦਾ ਤੁਸੀਂ ਇੱਥੇ ਬੈਠੇ ਹੋ ਲੇਕਿਨ ਤੁਹਾਡੇ ਦਿਲ ਉੱਥੇ ਧੜਕਦੇ ਨੇ ਤੁਹਾਡੀਆਂ ਫੈਮਲੀਜ਼ ਉੱਥੇ ਨੇ ਤੁਹਾਡੀਆਂ ਯਾਦਾਂ ਉੱਥੇ ਨੇ ਤੁਹਾਡੇ
ਜਾਇਦਾਦਾਂ ਤੇ ਹੈ ਹੀ ਹੈ ਨੇ, ਲੇਕਿਨ ਤੁਹਾਡੇ ਸਾਂਸਾਂ ਮੈਂ ਕਹਾਂਗਾ ਕਿ ਉਹ ਵੀ ਉੱਥੇ ਹੁੰਦੀਆਂ ਨੇ। wherever you are, you're always connected to your native areas, ਆਪਣੀ ਬੇਸਿਕਸ ਦੇ ਨਾਲ ਤੁਸੀਂ ਜੁੜੇ ਹੁੰਦੇ ਹੋ। ਔਰ ਸਾਡਾ ਤੇ ਉਂਝ ਹੀ ਜਿਹੜਾ ਪੰਜਾਬ ਦਾ ਕਲਚਰ ਹੈ ਕਿ ਅਸੀਂ ਦੋਸਤੀਆਂ ਔਰ ਤਾਲੁਕ ਨਿਭਾਉਣ ਵਾਲੇ ਲੋਕ ਹਾਂ। ਔਰ ਜਿਵੇਂ ਇੱਥੇ ਸਾਜਿਦ ਨੇ ਔਰ ਜੈਸੀ ਨੇ ਤੁਹਾਨੂੰ ਸਾਰਿਆਂ ਨੂੰ ਕਨੈਕਟ ਕੀਤਾ ਹੋਵੇ, ਉਹ ਮੇਰੀਆਂ ਭੈਣਾਂ ਨੇ, ਭਾਈ ਨੇ, ਬਜ਼ੁਰਗ ਨੇ, ਬੱਚੇ ਨੇ। ਮੇਰੀ ਇਹੀ ਦੁਆ ਹੈ ਕਿ ਤੁਹਾਡਾ ਇਹ ਜਿਹੜਾ ਇਕੱਠ ਹੈ ਇਸੇ ਤਰ੍ਹਾਂ ਰਵੇ ਔਰ ਇਹ ਹੋਰ ਜ਼ਿਆਦਾ ਵੱਧਦਾ ਜਾਵੇ। ਉਹ ਪੰਜਾਬੀ ਜਿਹੜੀ ਮੈਂ ਫਰੇਜ਼ ਕੀਤਾ ਉਹਨੂੰ ਇੱਕ ਸਾਡੇ ਉਰਦੂ ਸ਼ਾਇਰ ਨੇ ਦੋਸਤ ਉਹਨਾਂ ਉਸ ਨੂੰ ਟਰਾਂਸਲੇਟ ਕੀਤਾ ਉਹਨਾਂ ਨੇ ਕਿ हम हैं सूखे हुए तालाब पे बैठे हुए वो हंस। पॉन्ड्स होंदे ने ना ते उन्हां ते हम हैं सूखे हुए हंस और बगले जड़े जैसे भाई हम हैं सूखे हुए तालाब पे बैठे हुए वो हंस जो ताल्लुक़ को निभाते हुए मर जाते हैं। कि साडे जड़े रिश्ते ने ਉਹ ਲਾਈਫ ਲੌਂਗ ਹੁੰਦੇ ਨੇ ਔਰ ਸਾਡੀਆਂ ਦੋਸਤੀਆਂ ਸਾਡੇ ਤਾਲੁਕ ਜਿਹੜੇ ਨੇ ਉਹ ਲਾਈਫ ਲੌਂਗ ਰਹਿਣਗੇ ਇਨਸ਼ਾਅੱਲਾ ਉਲ ਅਜ਼ੀਜ਼। ਤੁਹਾਡੀਆਂ ਰੌਣਕਾਂ ਇਸੇ ਤਰ੍ਹਾਂ ਜਾਰੀ ਸਾਰੀ ਰਹਿਣ। once again I am extremely thankful and grateful for I would say honoring me with this great honor and respect। ਮੈਂ ਤੁਹਾਡਾ ਭਾਈ ਵੀ ਹਾਂ, ਕਿਸੇ ਦਾ ਵੱਡਾ ਕਿਸੇ ਦਾ ਛੋਟਾ। ਮੇਰੀਆਂ ਢੇਰ ਸਾਰੀਆਂ ਦੁਆਵਾਂ ਤੁਹਾਡੇ ਸਭ ਵਾਸਤੇ। ਔਰ ਸਾਜਿਦ ਭਾਈ once again ਥੈਂਕ ਯੂ ਵੈਰੀ ਮੱਚ। ਸਾਜਿਦ ਭਾਈ ਜਿੰਨਾ ਕੁ ਪਿਆਰ ਤੁਹਾਡੇ ਨਾਲ ਹੈ ਉਸੇ ਕਿਸਮ ਦਾ ਹੀ ਸਾਡੇ ਨਾਲ। ਇਹਨਾਂ ਦੇ ਵੀ ਦੋ ਦਿਲ ਨੇ ਕਿ ਇੱਥੇ ਧੜਕਦਾ ਇੱਕ ਉੱਥੇ ਧੜਕਦਾ ਹੋਵੇ। ਬਹੁਤ ਸ਼ੁਕਰੀਆ, ਥੈਂਕ ਯੂ ਵੈਰੀ ਮੱਚ। Thank you, Uncle, for those great, inspiring words. Next, I would like to invite our honorable guest, John Woburn-Smith, who serves as the Secretary of State for the state of Maryland. He's always been there for our community, and he now brings a special message from the governor for our chief guest. And I'd also like to invite my dad, Sajid, to the stage as well. Thank you so much. Good evening, everyone. Mr. Tarar, thank you so much for being here. We welcome you to Maryland. I think Pakistan is really blessed because they have such a talented person in your position. It's so important for the country, as you all know, to have someone with integrity and is so articulate as well. Thank you for switching back and forth between English and Pakistani. It made it easier for me, and we're absolutely delighted to that. I did want to take just a minute or two to say, I've now been in this job almost 8 years. I met Jesse and CJ almost 9 years ago when Governor Hogan was first starting to run for office, and met them, I remember, in a parking lot out in front of the headquarters that had been set up. And that was, again, interesting two guys, so really interesting people. Obviously very talented, obviously driven with incredible spirit to do things. And I thank both of them because I would not have the opportunity to be with you all and to interact and understand a lot more about your culture, about Pakistan, and about the interaction between the United States and Pakistan. As the Secretary of State, I visited a lot of embassies in Washington, but they really encouraged me. And I remember the first time that I went to the Pakistani embassy, Ambassador Ali Siddiqui was the ambassador and invited me to be part of your National Day. And that was a real treat. The first time that I'd done that with any embassy was to celebrate that National Day and be a part of it. And I learned a lot. And I got interviewed by your television stations as well, so I could talk about Maryland and what a great state it is. And Governor Hogan's done a great job in certainly I think all of you that live in Maryland or even close by recognize that Maryland has come a long way in the last 8 years and really made incredible strides both economically
and otherwise. So I'm so pleased to be with each of you. I'm so happy that CJ and Jesse have been part of my life as well as part of yours. They've made it really special. And as I said, educated me a lot in terms of the culture. I lived in Turkey for 4 years, so I have some background in the Muslim culture, for example. And I treasure that. That was back in the 1990s, but it's been a really great opportunity, and it's something that I try to impart to many of my fellow Marylanders. And that is, you know, the world is not just about you. There is so much impact that takes place between other countries and ourselves. And we need to understand that culture and understand what they do and how they think and why they do things that they do. Sometimes for us, you know, it's, gosh, isn't that kind of crazy? Why are they doing that? And sometimes that's true. But at the other time, there's a reason sometimes why certain countries do certain things for the good, not for the bad, but for the good. So I thank again the opportunity to really be part of you, interact with each and every one of you, and I treasure that forever. And thank you so much for the opportunity. I have from Governor Hogan, from the state of Maryland, to Azam Tarar. Greetings, be it known, because your demonstration of high integrity and ability, meriting our great trust and respect, we're most pleased to award you the Governor's Citation in appreciation of your outstanding services to the citizens of this state, and dated this day today, signed by Governor Hogan, by Lieutenant Governor Boyd Rutherford, and by myself as the Secretary of State. And I'm so pleased to present that to you. Statement. Honorable Minister, we have some more recognition for you. So I would like all the Six of America team to please come on the stage. Everybody, all the Six of America, please come to the stage. Sir, Honorable Minister Sahab, Azam Tarar Sahab, for your services to the Sikh community, ਜੋ ਤੁਸੀਂ ਸਿੱਖਾਂ ਦੀ ਪਾਕਿਸਤਾਨ ਵਿੱਚ ਪ੍ਰੋਟੈਕਸ਼ਨ ਦਿੰਦੇ ਹੋ, ਅੱਜ ਸਿਕਸ ਆਫ ਅਮਰੀਕਾ ਤੁਹਾਨੂੰ ਆਨਰ ਕਰਦਾ ਹੈ। ਤੇ ਮੈਂ ਆਪਣੇ ਸੀਨੀਅਰ ਮੈਂਬਰਸ ਨੂੰ, ਗੁਰਮੁਖ ਸਿੰਘ ਜੀ ਨੂੰ, ਧਰਮਪਾਲ ਸਿੰਘ ਜੀ ਨੂੰ ਕਹਾਂਗਾ ਕਿ ਤੁਹਾਨੂੰ ਇਸ ਸਿਕਸ ਆਫ ਅਮਰੀਕਾ ਦੀ ਸ਼ੀਲਡ ਦੇਣ। This award is proudly presented to the Federal Minister of Law and Justice of Pakistan, the Honorable Azam Nazeer Tarar Sahab, in gratitude for your service to the Sikh faith in Pakistan. Thank you. मैं नाल ही अपना गुरमुख सिंह जी कहांगा कि सरोपे नाल सम्मान भी कर। बोले सो निहाल। ਹੁਣ ਮੈਂ ਸਾਡੇ ਇਰਫਾਨ ਯਾਕੂਬ ਸਾਹਿਬ ਨੇ, ਉਹ ਵੀ ਤੁਹਾਨੂੰ ਅੱਜ ਰੈਕਗਨਾਈਜ਼ ਕਰ ਰਹੇ ਨੇ। ਇਹਨਾਂ ਦੀ ਬੜੀ ਅੱਛੀ ਚੈਰੀਟੇਬਲ ਆਰਗੇਨਾਈਜੇਸ਼ਨ ਹੈ, ਸਰਵਿੰਗ ਹਿਊਮੈਨਿਟੀ। ਤੇ ਉਹ ਤੇ ਅਹਿਮਦ ਰਾਣਾ ਸਾਹਿਬ, ਜੋ ਕਿ ਸਾਡੇ ਕਮਿਊਨਿਟੀ ਦੇ ਵੀ ਕਾਫੀ ਸਾਨੂੰ ਜੋੜਨ 'ਚ ਹੱਥ ਦਿੰਦੇ ਨੇ। ਬਿਗ ਰਾਊਂਡ ਆਫ ਅਪਲਾਸ ਫॉर ਅਹਿਮਦ। और क्रिकेट का बहुत पैशन है इन्हों जा रहे हैं हमारे, तो तारों के लिए तालियां हो जाए। आज़म भाई, सिर्फ एक बात, वो ये है, क्या कहते हैं, अल्लाह ने आपको ये रुतबा दिया है, दिल से पाकिस्तान की खिदमत करें और हम सब आपके साथ हैं।